ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮੈਂ ਅਮਰਵੀਰ ਸਿੰਘ ਅੱਜ ਦੇ ਪ੍ਰੋਗਰਾਮ ਵਿੱਚ ਆਪ ਸਭ ਦਰਸ਼ਕਾਂ ਦਾ ਸਵਾਗਤ ਕਰਦਾ। ਵਿਊਅਰਸ, ਸਿੱਖ ਡਾਇਸਪੋਰਾ ਇਸ ਗੱਲ ਤੋਂ ਭਲੀ ਭਾਂਤ ਜਾਣੂ ਹੈ ਕਿ ਸਾਡੀ ਕੌਮੀ ਪਹਿਚਾਣ ਅਤੇ ਸਿੱਖ ਕੌਮ ਦੀਆਂ ਹੋਰ ਸਮੱਸਿਆਵਾਂ ਦੇ ਹੱਲ ਲਈ ਸਾਡੀ ਇੱਥੋਂ ਦੇ ਪੋਲੀਟੀਕਲ ਸਿਸਟਮ ਵਿੱਚ ਸ਼ਮੂਲੀਅਤ ਬਹੁਤ ਜ਼ਰੂਰੀ ਹੈ। ਜਿਵੇਂ ਕਿ ਅਸੀਂ ਸਾਰੇ ਜਾਣਦੇ ਹਾਂ ਕਿ ਸਿੱਖ ਕੌਮ ਨੇ ਕੈਨੇਡਾ ਦੇ ਸਿਆਸੀ ਸਿਸਟਮ ਵਿੱਚ ਆਪਣਾ ਪੂਰਾ ਪ੍ਰਭਾਵ ਦਿਖਾਇਆ ਤੇ ਹੁਣ ਇਹ ਰੁਝਾਨ ਅਮਰੀਕਾ ਵਿੱਚ ਵੀ ਦੇਖਣ ਨੂੰ ਮਿਲ ਰਿਹਾ ਹੈ। ਅਮਰੀਕਾ ਦੇ ਸਿੱਖ ਸਿਆਸੀ ਲੌਬਿੰਗ ਕਰ ਰਹੇ ਨੇ ਅਤੇ ਸਿਆਸਤ ਦੇ ਪਿੜ ਵਿੱਚ ਵੀ ਆਪਣੀ ਕਿਸਮਤ ਅਜ਼ਮਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਇਸੇ ਦੇ ਨਾਲ ਅਸੀਂ ਸਾਡੇ ਅੱਜ ਦੇ ਮਹਿਮਾਨ ਨੂੰ ਤੁਹਾਡੇ ਨਾਲ ਇੰਟਰੋਡਿਊਸ ਕਰਦੇ ਹਾਂ। ਸਾਡੇ ਅੱਜ ਦੇ ਮਹਿਮਾਨ ਨੇ ਇੰਦਰਜੀਤ ਸਿੰਘ ਬੈਂਸ ਜੀ, ਜਿਨ੍ਹਾਂ ਨੂੰ ਪੈਨਸਿਲਵੇਨੀਆ ਹਾਊਸ ਆਫ ਰਿਪਰੈਜ਼ੈਂਟੇਟਿਵਜ਼ ਲਈ 164 ਡਿਸਟ੍ਰਿਕਟ ਤੋਂ ਰਿਪਬਲਿਕਨ ਪਾਰਟੀ ਨੇ ਆਪਣਾ ਕੈਂਡੀਡੇਟ ਚੁਣਿਆ। ਇੰਦਰਜੀਤ ਸਿੰਘ ਜੀ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਸ਼ੋਅ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਥੈਂਕ ਯੂ ਭਾਈ, ਤੁਹਾਡਾ ਸਾਨੂੰ ਇੱਥੇ ਲੈ ਕੇ ਆਉਣ ਦਾ ਨਾਲ ਹੋ ਕੇ। ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਤੁਸੀਂ ਸਾਨੂੰ ਦਰਸ਼ਨ ਦਿੱਤੇ ਨੇ, ਅੱਜ ਆਪਣਾ ਸਮਾਂ ਕੱਢ ਕੇ ਸਾਡੇ ਨਿਊਯਾਰਕ ਸਟੂਡੀਓ ਦੇ ਵਿੱਚ ਆਏ ਹੋ। ਤੇ ਸਾਰਿਆਂ ਤੋਂ ਪਹਿਲਾਂ ਮੈਂ ਤੁਹਾਡੇ ਕੋਲੋਂ ਇਹੀ ਗੱਲ ਜਾਣਨੀ ਚਾਹੂੰਗਾ ਕਿ ਜਿਹੜਾ ਤੁਹਾਡਾ ਇਹ ਸਿਆਸੀ ਸਫ਼ਰ ਹੈ ਜਾਂ ਇਹ ਤੁਸੀਂ ਰੁਝਾਨ ਇੱਧਰ ਨੂੰ ਪਾਇਆ ਕਿ ਤੁਸੀਂ ਸਿਆਸਤ ਦੇ ਵਿੱਚ ਆਉਣਾ, ਇਹ ਤੁਹਾਨੂੰ ਕਿੱਥੋਂ ਇਸ ਚੀਜ਼ ਦੀ ਸ਼ੁਰੂਆਤ ਹੋਈ ਤੇ ਥੋੜਾ ਜਿਹਾ ਆਪਣੇ ਬੈਕਗ੍ਰਾਉਂਡ ਬਾਰੇ ਦੱਸ ਕੇ ਸਾਡੇ ਦਰਸ਼ਕਾਂ ਨੂੰ ਇਸ ਗੱਲ ਤੇ ਚਾਨਣਾ ਪਾਓ। ਅਮਰਵੀਰ ਜੀ, ਇੱਦਾਂ ਆ, ਮੈਂ ਹੈਗਾ ਇੱਥੇ ਪੜ੍ਹਿਆ ਲਿਖਿਆ, ਮੈਂ ਇੱਥੇ ਆ ਪਟਾਰਬੀ ਸ਼ਹਿਰ 'ਚ ਹੀ। ਬੈਕਗਰਾਉਂਡ ਮੇਰਾ ਇੱਥੇ ਆ, ਫਿਲਾਡੈਲਫੀਆ ਬੋਰਨ, ਮੈਂ ਫਿਲਾਡੈਲਫੀਆ 'ਚ ਹੀ ਆ। ਪਟਾਰਬੀ ਸਕੂਲ 'ਚ ਮੈਂ ਐਲੀਮੈਂਟਰੀ ਸਕੂਲ ਜਿਹੜੇ ਆਪਣੇ 1 to 5 ਹੁੰਦੇ ਗ੍ਰੇਡ ਤੇ, ਮਿਡਲ ਸਕੂਲ 'ਚ ਤੇ ਆਪਣੇ ਹਾਈ ਸਕੂਲ 'ਚ ਉੱਥੋਂ ਹੀ ਗ੍ਰੈਜੂਏਟ ਹੋਇਆ ਮੈਂ। ਟੈਂਪਲ ਯੂਨੀਵਰਸਿਟੀ ਵੀ ਮੈਂ ਪੜ੍ਹਿਆ ਆ, ਅਕਾਊਂਟਿੰਗ ਮੇਰੀ ਬੈਕਗਰਾਉਂਡ ਆ। ਔਰ ਮੈਂ ਜੋਬ ਇਸ ਵੇਲੇ ਜੋ ਕਰ ਰਿਹਾ ਫਾਈਨੈਂਸ਼ੀਅਲ ਇੰਡਸਟਰੀਜ਼ 'ਚ ਆ, ਉੱਥੇ ਆਪਣੇ ਡੈਲਵੇਅਰ 'ਚ ਵੀ ਤੇ ਪੈਨਸਿਲਵੇਨੀਆ 'ਚ ਵੀ ਕੰਮ ਕੀਤਾ ਮੈਂ। ਔਰ ਤੁਹਾਡੇ ਜਿਹੜੇ ਸਵਾਲ ਆ ਕਿ ਆਪਾਂ ਕਿਉਂ ਆਪਾਂ ਇਸ ਰਾਹ ਚੁਣਿਆ ਆ, ਪਿਛਲੇ ਜਿੱਦਾਂ 15 ਸਾਲ ਹੋ ਗਏ ਸਾਨੂੰ ਇਹਨਾਂ ਚੀਜ਼ਾਂ 'ਚ ਆਪਾਂ ਕੈਂਪੇਨ 'ਚ ਕਰ ਰਹੇ ਹਾਂ। ਕਿਉਂ? ਬਿਕੋਜ਼ ਜਿਹੜੀ ਸਾਡੀ ਪਹਿਚਾਣ ਹੈ ਨਾ ਉੱਥੇ ਦੀ, ਲਾਈਕ ਆਰ ਆਈਡੈਂਟੀਟੀ ਉੱਥੇ ਇੰਨੀ ਹੈ ਨਹੀਂ ਸੀ, ਸਪੈਸ਼ਲੀ ਜਦੋਂ ਆਪਾਂ 9/11 ਦਾ ਕੰਮ ਹੋਇਆ ਸੀ। ਜਦੋਂ ਆਪਾਂ ਸਿੱਖਾਂ ਦੀ ਗੱਲ ਕਰਦੇ ਹਾਂ, ਆਪਾਂ ਸਿੱਖਾਂ ਦੀ ਗੱਲ ਕਰ ਰਹੇ ਹਾਂ, ਹਾਂਜੀ। ਤੇ ਸਾਡੀ ਇੰਨੀ ਪਹਿਚਾਣ ਨਹੀਂ ਸੀਗੀ। ਦੇਖ ਲਓ, ਇੰਨੀ ਤਗੜੀ ਦੁਨੀਆ ਹੈ ਅਮਰੀਕਾ, ਰਾਈਟ। ਤੇ ਜਦੋਂ ਮੈਂ ਸਕੂਲ 'ਚੋਂ ਪੜ੍ਹਦਾ ਹੁੰਦਾ ਸੀ, ਬਹੁਤ ਗੱਲਾਂ ਆਪਾਂ ਸਿੱਖ ਰਹੇ ਸੀਗੇ ਕਿਤਾਬਾਂ 'ਚੋਂ ਪੜ੍ਹ ਕੇ। ਐਂਡ 9/11 ਜਦੋਂ ਹੋਇਆ, ਸਿੱਖਾਂ ਦਾ ਨਹੀਂ ਸੀਗਾ ਕਿਸੇ ਨੂੰ ਪਤਾ ਵੀ ਸਿੱਖ ਕੌਣ ਹੁੰਦੇ ਆ। ਤਾਂ ਉੱਥੇ ਸ਼ੁਰੂਆਤ ਜਿਹੀ ਹੋਈ। ਸ਼ੁਰੂਆਤ ਉੱਥੇ ਹੋਈ ਕਿ ਆਪਣੇ ਜਿਹੜੇ ਸਿੱਖ ਨੇ ਕਿਸੇ ਨੂੰ ਪਤਾ ਨਹੀਂ ਹੁੰਦਾ ਕੌਣ ਆ ਉਹ। ਸੋ ਆਪਾਂ ਇਹ ਸੋਚਿਆ ਵੀ ਚਲੋ ਆਪਾਂ ਹੌਲੀ ਹੌਲੀ ਕਮਿਊਨਿਟੀਆਂ ਵਿੱਚ ਜੋੜੀਏ, ਜੋੜ ਕੇ ਨਾਲੇ ਆਪਾਂ ਦੇਖੀਏ ਵੀ ਆਪਾਂ ਆਪਣੀ ਪਹਿਚਾਣ ਨੂੰ ਅੱਗੇ ਲੈ ਕੇ ਆਈਏ। ਉਹ ਵੀ ਆਪਣੇ ਟਾਊਨਸ਼ਿਪ ਦੇ ਵਿੱਚ, ਬਿਕੋਜ਼ ਆਪਣੇ ਵਿੱਚ ਬਹੁਤ ਆਪਣੇ ਪੰਜਾਬੀ ਲੋਕ ਰਹਿੰਦੇ, ਸਿੱਖ ਲੋਕ ਉੱਥੇ ਰਹਿੰਦੇ ਨੇ। ਸੋ ਆਪਾਂ ਉਸ ਚੀਜ਼ ਨੂੰ ਆਪਾਂ ਗਾਹਾਂ ਲੈ ਕੇ ਆਏ ਸੀ। ਸੋ ਇਹਨਾਂ ਕੰਮਾਂ 'ਚ ਸਾਡਾ ਇਹੀ ਕੰਮ ਸੀ ਕਿ ਆਪਾਂ ਮਕਸਦ ਇਹੀ ਸੀ ਕਿ ਆਪਾਂ ਇਹਦੇ ਵਿੱਚ ਆ ਕੇ ਸਾਡੀ ਆਈਡੈਂਟੀਟੀ ਪੇਸ਼ ਹੋਵੇ ਉੱਥੇ, ਔਰ ਕਿ ਜਿਹੜੀ ਸਾਡੀ ਜਿਹੜੀ ਬੋਲੀ ਹੈ, ਸਾਡੀ ਜਿਹੜੀ ਆਵਾਜ਼, ਸਾਡੀ ਜਿਹੜੀ ਸਟਰਗਲਸ ਹੁੰਦੇ ਆ ਆਪਣੇ ਸਟੇਟ ਲੈਵਲ ਤੱਕ ਪਹੁੰਚ ਸਕਦੀ ਆ, ਆਪਣੇ ਸਰਕਾਰ ਤੱਕ ਪਹੁੰਚੇ। ਸੋ ਉਹਨਾਂ ਨੂੰ ਵੀ ਪਤਾ ਲੱਗੇ ਵੀ ਹਾਂ ਵੀ ਆਪਾਂ ਸਾਡੀ ਇੱਧਰ ਦੀ ਗੱਲਾਂ ਹੁੰਦੀਆਂ। ਬਿਕੋਜ਼ ਜੇ ਆਪਾਂ ਦੇਖੀਏ ਆਪਣੀ ਗੱਲਾਂ ਜੋ ਹੁੰਦੀਆਂ ਮੈਂ ਹੁਣ ਉੱਥੇ ਪੜ੍ਹਿਆ ਲਿਖਿਆ, ਸੋ ਮੇਰੇ ਲਈ ਤਾਂ ਇੰਗਲਿਸ਼ ਬਹੁਤ ਵਧੀਆ ਚੱਲ ਰਿਹਾ। ਆਈ ਕੈਨ ਐਕਸਪਲੇਨ ਐਵਰੀਥਿੰਗ ਪਰਫੈਕਟਲੀ, ਰਾਈਟ। ਆਪਣੇ ਜਿਹੜੇ ਮੰਮੀ ਡੈਡੀ ਮੇਰੇ ਸੀਗੇ, ਜੋ ਮੇਰੇ ਡੈਡੀ ਸੀਗੇ, ਉਹਨਾਂ ਨੂੰ ਘੱਟ ਆਉਂਦੀ ਸੀ। ਮੇਰੇ ਮਾਮੇ, ਮੇਰੇ ਜਿਹੜੇ ਸਾਰੇ ਮੇਰੇ ਪਰਿਵਾਰ ਆ ਬਾਕੀ ਵੀ, ਉਹਨਾਂ ਨੂੰ ਇੰਗਲਿਸ਼ ਉਨੀ ਕੀ ਆਉਂਦੀ ਹੈ ਨਾ। ਸੋ ਜ਼ਿਆਦਾ ਤੋਂ ਜ਼ਿਆਦਾ ਮੈਨੂੰ ਮੂਹਰੇ ਹੋਣਾ ਪੈਂਦਾ ਸੀ ਕਿ ਆਪਾਂ ਉਹਨੂੰ ਕਮਿਊਨੀਕੇਸ਼ਨ ਉਹਨਾਂ ਲਈ ਕਰੀਏ। ਉੱਥੋਂ ਪਤਾ ਲੱਗਿਆ ਵੀ ਕਾਫੀ ਬੰਦੇ ਇੱਦਾਂ ਦੇ ਆਪਣੇ ਹੈਗੇ ਜਿਹੜੇ ਕਮਿਊਨੀਕੇਸ਼ਨ ਨਹੀਂ ਉੱਥੇ ਪਹੁੰਚ ਸਕਦੀ। ਸੋ ਇਹ ਚੀਜ਼ ਲੈ ਕੇ ਆਪਾਂ ਆਏ ਸੀ, ਇਹੀ ਸੋਚ ਕਿ ਆਪਾਂ ਸਾਡੀ ਜਿਹੜੀ ਕਮਿਊਨੀਕੇਸ਼ਨ ਆ ਆਪਾਂ ਕਿਸ ਤਰੀਕੇ ਨਾਲ ਆਪਾਂ ਸਟਰੋਂਗ ਲੈਵਲ 'ਤੇ ਲੈ ਜਾਈਏ। ਤੋ ਜੇ ਆਪਣੇ ਸਟਰਗਲਸ ਹੁੰਦੇ ਆ, ਆਪਣੇ ਕੋਈ ਵਿਚਾਰ ਹੁੰਦੇ, ਆਪਾਂ ਉੱਥੇ ਤੱਕ ਆਪਾਂ ਪਹੁੰਚਾ ਸਕਦੇ ਅਤੇ ਦੱਸ ਸਕਦੇ ਹਾਂ ਕਿ ਭਈ ਆਪਾਂ ਤੁਹਾਡੇ ਕਮਿਊਨਿਟੀ ਮੈਂਬਰਸ ਆ ਐਂਡ ਦਿਸ ਇਜ਼ ਆਰ ਸਟਰਗਲਸ ਐਂਡ ਪਲੀਜ਼ ਹੈਲਪ ਅਸ ਆਊਟ ਇਨ ਵਟਐਵਰ ਵੇਜ਼ ਯੂ ਕੈਨ। ਸਾਡੀ ਸੋਚ ਇਹੀ ਸੀ ਸ਼ੁਰੂਆਤ 'ਤੇ। ਜੀ, ਇਹ ਤਾਂ ਹੋ ਗਈ ਤੁਹਾਡੀ ਸੋਚ ਦੀ ਗੱਲ ਤੇ ਤੁਸੀਂ ਕੀ ਮਿਸ਼ਨ ਲੈ ਕੇ ਅੱਗੇ ਚੱਲੇ ਹੋ। ਤੇ ਮਤਲਬ ਰਿਪਬਲਿਕਨ ਪਾਰਟੀ ਨਾਲ ਮੇਲ ਜੋਲ ਕਿਵੇਂ ਹੋਇਆ ਤੇ ਤੁਹਾਡੀ ਟਿਕਟ ਤੁਹਾਨੂੰ ਕਿਵੇਂ ਮਿਲੀ, ਕਿਹਨਾਂ ਨਾਲ ਤੁਸੀਂ ਲੌਬਿੰਗ ਕੀਤੀ, ਥੋੜਾ ਜਿਹਾ ਉਸ ਬਾਰੇ। ਰਿਪਬਲਿਕਨ ਪਾਰਟੀ ਨਾਲ ਇੱਦਾਂ ਜੋੜ ਹੋਇਆ ਬਿਕੋਜ਼ ਜਿਹੜੀ ਸਾਡੀ ਉੱਥੇ ਕਾਊਂਟੀ ਆ, ਸਾਡਾ ਡੈਲਵੇਅਰ ਕਾਊਂਟੀ ਉਹਨੂੰ ਕਹਿੰਦੇ ਆ ਜੀ, ਫਿਲਾਡੈਲਫੀਆ ਤੋਂ ਬਾਹਰ ਹੀ ਆ। ਉਹ ਡੋਮੀਨੇਟਡ ਇਜ਼ ਬੇਸਿਕਲੀ ਰਿਪਬਲਿਕਨ ਪਾਰਟੀ ਦਾ ਡੋਮੀਨੇਸ਼ਨ ਆ ਉੱਥੇ।
ਤਕਰੀਬਨ ਪੈਂਸਿਲਵੇਨੀਆ ਦੇ ਵੀ ਹੈ ਨਾ, ਅੱਜ ਤੱਕ ਵੀ ਇੱਦਾਂ ਹੀ ਆ ਵੈਸੇ। ਔਰ ਤੇ ਜਦੋਂ ਸਾਡੇ ਕੁਝ ਪ੍ਰੋਬਲਮ ਸੀ ਆਪਣੇ ਗੁਰਦੁਆਰਾ ਸਾਹਿਬ ਦੀਆਂ, ਆਪਾਂ ਪਹਿਲਾਂ ਕੋਸ਼ਿਸ਼ ਕੀਤੀ, ਆਪਣੇ ਡੈਮੋਕ੍ਰੈਟ ਭਾਈ ਕੋਲ ਜਾ ਕੇ ਆਏ ਸੀ, ਕੋਸ਼ਿਸ਼ ਕੀਤੀ, ਉਹਨਾਂ ਕੋਲ ਮਦਦ ਮੰਗੀ ਤੇ ਉੱਥੋਂ ਗੱਲ ਨਹੀਂ ਬਣੀ। ਆਪਾਂ ਫਿਰ ਇਹਨਾਂ ਨਾਲ ਕੋਸ਼ਿਸ਼ ਕੀਤੀ, ਇਹਨਾਂ ਨਾਲ ਮਾੜੇ ਜੁੜ ਕੇ ਇਹਨਾਂ ਨਾਲ ਮਾੜੇ ਕੰਮ ਵੀ ਕਰਾ ਕੇ ਸਾਡਾ ਬਹੁਤ ਕੰਮ ਉਹਨਾਂ ਨੇ ਸਾਡਾ ਫਾਇਦਾ ਕੀਤਾ। ਉਹਨਾਂ ਨੇ ਟੈਕਸ ਦੀ ਗੱਲ ਸੀ, ਗੁਰਦੁਆਰਾ ਸਾਹਿਬ ਦੇ ਜੋ ਟੈਕਸ ਚੜਿਆ ਸੀ ਉਹ ਮਾਫ ਹੋਇਆ। ਕੁਛ ਹੋਰ ਗੱਲਾਂ ਸੀ, ਆਪਣੇ ਕਮਿਊਨਿਟੀ ਸਾਡੇ ਜਿਹੜੇ ਲੋਕਲ ਇੱਥੇ ਲੋਕ ਰਹਿੰਦੇ ਨੇ, ਕੁਛ ਪ੍ਰੋਬਲਮ ਉਹਨਾਂ ਨੂੰ ਆਈਆਂ, ਉਹਨਾਂ ਦਾ ਵੀ ਫਾਇਦਾ ਉਹਨਾਂ ਨੇ ਸਾਡਾ ਕਰਾਇਆ ਕਿ ਉਹਨਾਂ ਦਾ ਕੋਈ ਨਾ ਕੋਈ ਹੱਲ ਘਟਾਇਆ ਉਹਨਾਂ ਨਾਲ ਹੋ ਕੇ। ਸੋ ਸਾਡੇ ਜਿਹੜੇ ਸੰਬੰਧ ਸੀ ਉਹ ਜ਼ਿਆਦਾ ਸਟਰੋਂਗ ਹੋਣ ਲੱਗ ਪਏ ਸੀ। ਸੋ ਰਿਲੇਸ਼ਨਸ਼ਿਪ ਗਾਟ ਵੈਰੀ ਸਟਰੋਂਗ ਐਂਡ ਉਹਨਾਂ ਨਾਲ ਜੁੜ ਕੇ ਆਪਾਂ ਨਾਲ ਦੀ ਨਾਲ ਆਪਾਂ ਤੁਰਦੇ ਰਹੇ। ਜਿੱਥੇ ਜਿੱਥੇ ਸਾਨੂੰ ਆਖਦੇ ਆਪਾਂ ਉੱਥੇ ਨਾਲ ਤੁਰਦੇ ਰਹੇ, ਜਿੱਥੇ ਅਸੀਂ ਕਹਿੰਦੇ ਵੀ ਤੁਸੀਂ ਸਾਡੇ ਨਾਲ ਤੁਰੋ ਉੱਥੇ ਸਾਡੇ ਨਾਲ ਤੁਰਦੇ ਰਹੇ। ਸੋ ਬੇਸਿਕਲੀ ਇੱਕ ਪੰਜਾਬੀ ਲਈ, ਇੱਕ ਸਿੱਖ ਲਈ, ਇੱਕ ਇਹਨਾਂ ਨਾਲ ਆਪਾਂ ਫਰੈਂਡਸ਼ਿਪ ਆਪਾਂ ਬਣਾ ਲਈ ਸੀ। ਫਰੈਂਡਸ਼ਿਪ ਬਣਾ ਕੇ ਉਹ ਤਕੜੀ ਚੀਜ਼ ਆਪਾਂ ਕਰ ਲਈ, ਤਕੜੀ ਚੀਜ਼ ਉਹ ਕਰਕੇ ਤੇ ਆਪਾਂ ਅੱਜ ਤੱਕ ਇੱਥੇ ਤੱਕ ਪਹੁੰਚ ਗਏ ਹਾਂ ਕਿ ਆਪਾਂ ਜਦੋਂ ਵੀ ਆਪਾਂ ਕਹਿੰਦੇ ਉਹਨਾਂ ਨੂੰ ਆਪਾਂ ਹੁਣ ਆਪਾਂ ਇੱਕ ਦੂਜੇ ਨੂੰ ਇਹ ਨਹੀਂ ਕਹਿੰਦੇ ਕਿ ਆਪਾਂ ਉਹ ਰਿਪਬਲਿਕਨ ਆ ਆਪਾਂ ਪੰਜਾਬੀ ਆ। ਆਪਾਂ ਇੱਕ ਸਮਝ ਕੇ ਆਪਾਂ ਸਮਝ ਰਹੇ ਆਪਾਂ ਇੱਕ ਕਮਿਊਨਿਟੀ, ਇਕੱਠੀ ਕਮਿਊਨਿਟੀ ਆ। ਉਹ ਸਾਡੇ ਦੋਸਤ ਨੇ, ਮੈਂ ਅੱਜ ਉਹਨਾਂ ਨੂੰ ਫੋਨ ਕਰਦਾ, ਆਪਣੇ ਹੈਗੇ ਉਹ ਆਪਾਂ ਕਹਿੰਦੇ ਆਪਾਂ ਫੈਮਿਲੀ ਆ ਹੁਣ, ਸਾਰੇ ਮੰਨਦੇ ਆ ਫੈਮਿਲੀ ਆ। ਸੋ ਇਸ ਚੀਜ਼ ਨੂੰ ਆਪਾਂ ਸਾਡੀ ਇੰਨੀ ਸਟਰੋਂਗ ਰਿਲੇਸ਼ਨਸ਼ਿਪ ਹੋ ਗਈ, ਤਕਰੀਬਨ ਇੱਦਾਂ ਸਾਡੀ ਇੱਥੇ ਤੱਕ ਆਪਾਂ ਪਹੁੰਚੇ ਹੋਏ। ਜਿਹੜਾ ਤੁਹਾਡਾ ਦੂਜਾ ਸਵਾਲ ਸੀ ਆਪਣਾ, ਤੁਸੀਂ ਪੁੱਛਿਆ ਕਿ ਟਿਕਟ ਕਿਵੇਂ ਮਿਲੀ। ਟਿਕਟ ਇੱਦਾਂ ਮਿਲਦੀ ਹੈ, ਟਿਕਟ ਤਾਂ ਸਾਨੂੰ ਮਿਲਦੀ ਹੈ ਆਪਣੀ ਮਿਹਨਤ ਤੇ, ਜੋ ਆਪਾਂ ਕੰਮ ਕਰਦੇ ਨਾਲ ਹੋ ਕੇ। ਇਹ ਤਾਂ ਸਾਨੂੰ ਗਿਫਟ ਆ ਰੱਬ ਵੱਲੋਂ ਤਾਂ, ਜਿਹੜੀ ਸਾਨੂੰ ਇਹ ਟਿਕਟ ਮਿਲੀ ਆ, ਇਹ ਤਾਂ ਮੈਂ ਇਹੀ ਸਮਝ ਰਿਹਾ ਸਾਡੀ ਗਿਫਟ ਹੈ ਸਾਨੂੰ ਦਿੱਤੀ ਰੱਬ ਨੇ, ਕਿ ਸਾਡੀ ਕਮਿਊਨਿਟੀ ਵਿੱਚ ਇੰਨਾ ਚਿਰ ਹੋ ਗਏ ਸਾਡੇ ਨਾਲ ਉਹਨਾਂ ਕੰਮ ਕਰਦੇ ਉਹਨਾਂ ਨੇ ਸਾਨੂੰ ਇੱਕ ਗਿਫਟ ਦਵਾਇਆ ਕਿ ਤੁਸੀਂ ਆਹ ਕੰਮ ਕਰੋ, ਤੁਹਾਡੀ ਵੀ ਪਹਿਚਾਣ ਮੂਹਰੇ ਆਵੇ। ਜਿਹੜੇ ਸਾਡੇ ਲੋਕਲ ਦੇ ਮੈਂਬਰ ਨੇ, ਉੱਥੇ ਦੇ ਚੇਅਰਮੈਨ ਹੋਇਆ, ਦੂਜੇ ਆਪਣੇ ਨਾਲ ਦੇ ਕਾਉਂਸਲਮੈਨ ਹੋਏ, ਉਹ ਸਭ ਕਹਿੰਦੇ ਆ ਵੀ ਤੁਹਾਡੀ ਆਵਾਜ਼ ਉੱਥੇ ਤੱਕ ਹੋਣੀ ਚਾਹੀਦੀ ਹੁਣ ਤਾਈਂ। ਸੋ ਕਮ ਆਊਟ and start campaigning and run for this seat because now ਆਪਾਂ ਤਾਂ ਆਪਣੀ ਕੋਸ਼ਿਸ਼ ਕਰਦੇ ਨੇ ਕਹਿੰਦੇ, but you should try it now ਕਹਿੰਦੇ, ਤੁਹਾਡੀ ਵਾਰੀ ਆਉਂਦੀ ਹੈ, ਤੁਸੀਂ ਹੁਣ ਕਰੋ, ਤੁਸੀਂ ਮੋਹਰੇ ਹੋਵੋ ਤਾਂ ਹੀ ਲੋਕਾਂ ਨੂੰ ਪਤਾ ਲੱਗੋ ਤੁਹਾਡੀ ਆਵਾਜ਼ ਕੀ ਆ। ਸੋ ਇੱਦਾਂ ਸਾਨੂੰ ਇੱਦਾਂ ਟਿਕਟ ਮਿਲੀ ਸੀ। ਮਤਲਬ ਤੁਸੀਂ ਇਹਨੂੰ ਆਪਣੇ ਆਪ ਨੂੰ ਟਿਕਟ ਮਿਲਣਾ ਸਿੱਖ ਕੌਮ ਨੂੰ ਇੱਕ ਗਿਫਟ ਦੇ ਤੌਰ ਤੇ ਦੇਖਦੇ ਹੋ। ਮਤਲਬ ਜਦੋਂ ਤੁਸੀਂ ਕਮਿਊਨਿਟੀ ਦੀ ਗੱਲ ਕਰਦੇ ਹੋ ਤਾਂ ਮਤਲਬ ਐਜ਼ ਅ ਗਿਫਟ ਤੁਸੀਂ ਕਿਹਾ, ਤਾਂ ਕਿੰਨਾ ਕੁ ਜ਼ਰੂਰੀ ਸਮਝਦੇ ਹੋ ਸਿੱਖਾਂ ਦਾ ਇੱਥੋਂ ਦੇ ਅਮਰੀਕਨ ਪੋਲੀਟੀਕਲ ਸਿਸਟਮ ਦੇ ਵਿੱਚ ਸ਼ਾਮਲ ਹੋਣਾ, ਕੈਂਪੇਨ ਕਰਨਾ, ਮਤਲਬ ਕਿੰਨੀ ਕੁ ਇੰਪੋਰਟੈਂਟ ਗੱਲ ਹੈ ਇਹ ਤੁਹਾਡੇ ਬੋਲਾਂ ਦੇ ਵਿੱਚ? ਬਹੁਤ ਜ਼ਿਆਦਾ ਜ਼ਰੂਰਤ ਹੈ। ਇਟਸ ਵੈਰੀ ਇੰਪੋਰਟੈਂਟ that we do this. Why? Because ਇਹ ਸੋਚ ਲਓ, ਇਹ ਜਿਹੜੇ ਆਪਣੇ ਪੰਜਾਬੀ ਲੋਕ ਇੱਥੇ ਮੂਵ ਹੋਏ ਆ ਇੰਡੀਆ ਤੋਂ, ਨਾ ਇੰਡੀਆ ਤੋਂ ਕਿਉਂ ਮੂਵ ਹੋਇਆ? ਬਿਕਾਜ਼ ਆਬਵੀਅਸਲੀ ਕੋਈ ਨਾ ਕੋਈ ਪ੍ਰੋਬਲਮ ਸੀ ਉੱਥੇ ਪੰਜਾਬ 'ਚ, ਤਾਂ ਹੀ ਉਹ ਪੰਜਾਬੀ ਮੂਵ ਹੋ ਗਏ ਨਾ ਬਾਹਰ। ਕੈਨੇਡਾ 'ਚ ਹੋਏ ਹੋ, ਇੱਥੇ ਹੋਏ ਹੋ, ਆਸਟ੍ਰੇਲੀਆ 'ਚ ਹੋਇਆ, ਇੰਗਲੈਂਡ 'ਚ ਹੋਏ ਹੋ, ਹਰੇਕ ਮੁਲਕ 'ਚ ਆਪਣੇ ਪੰਜਾਬੀ ਵੱਸ ਰਹੇ ਹੁਣ। ਕਿਉਂ? ਬਿਕਾਜ਼ ਪੰਜਾਬ 'ਚ ਕੋਈ ਪ੍ਰੋਬਲਮ ਸੀ। ਹੁਣ ਤੁਸੀਂ ਇੱਥੇ ਵੱਸ ਰਹੇ ਆ, ਨਿਊਯਾਰਕ 'ਚ ਹੋਏ, ਪੈਂਸਿਲਵੇਨੀਆ ਹੋਏ, ਮੈਰੀਲੈਂਡ, ਕੈਲੀਫੋਰਨੀਆ ਵਟਐਵਰ, ਹੈ ਨਾ, ਅਮਰੀਕਾ 'ਚ ਤੁਸੀਂ ਵੱਸ ਰਹੇ ਆ। ਤਕਰੀਬਨ ਤੁਸੀਂ ਇਹਨੂੰ ਸਮਝ ਰਹੇ ਤੁਹਾਡਾ ਸੈਕੰਡ ਹੋਮ ਹੋ ਗਿਆ, ਅਡਾਪਟਡ ਹੋਮ ਹੋ ਗਿਆ ਤੁਹਾਡਾ। ਸੋ ਤੁਹਾਡਾ ਅਡਾਪਟਡ ਹੋਮ ਆ, ਯੂ ਨੀਡ ਇਹਨੂੰ ਆਪਣੇ ਤਰੀਕੇ ਨਾਲ ਲੈ ਕੇ ਆਓ ਕੋਸ਼ਿਸ਼, ਤੇ ਨਾਲ ਉਹਨਾਂ ਨਾਲ ਜੁੜੋ, ਬਿਕਾਜ਼ ਬਹੁਤ ਜ਼ਰੂਰੀ ਗੱਲ ਆ। ਬਿਕਾਜ਼ ਤੁਸੀਂ ਉਹਨਾਂ ਨਾਲ ਜੁੜਦੇ ਆ ਤੇ ਨਾਲ ਹੀ ਤੁਸੀਂ ਆਪਣੀ ਗੱਲ ਵੀ ਦੱਸ ਸਕਦੇ ਹਾਂ। ਤੁਸੀਂ ਨਾਲ ਕੈਂਪੇਨ ਕਰਦੇ ਆ, ਤੁਹਾਡੇ ਕੋਈ ਸਟਰਗਲਸ ਹੁੰਦੇ ਆ ਤੁਸੀਂ ਦੱਸ ਸਕਦੇ ਆ। ਹੁਣ ਆਪਣੇ ਈਸਟ ਕੋਸਟ ਸਮਝ ਲਓ, ਨਿਊਯਾਰਕ ਸਿਟੀ ਆ, ਪੈਂਸਿਲਵੇਨੀਆ, ਨਿਊ ਜਰਸੀ ਆ, ਆਪਣੇ ਕਿੰਨੇ ਪੰਜਾਬੀ ਰਹਿੰਦੇ ਆ, ਬਹੁਤ ਜ਼ਿਆਦਾ ਨਾ। ਸੋ ਕਈ ਵਾਰ ਸਾਡੀ ਜੋ ਪ੍ਰੋਬਲਮਸ ਆਉਂਦੀਆਂ, ਸਾਡੇ ਕੋਲ ਇੰਨੇ ਲੋਕਲ ਲੀਡਰਸ ਹੈਗੇ ਨੇ ਜਿਹੜਾ ਆਪਾਂ ਜਾ ਸਕਦੇ ਆ, ਉਹਨੂੰ ਕਹਿ ਸਕਦੇ ਆ here's our problem, can you help us out? ਉਹਨਾਂ ਕੋਈ ਨਾ ਹੱਲ ਕੱਢ ਦਿੰਦੇ ਆ। ਪਰ ਆਪਾਂ ਮਿਡ ਵੈਸਟ ਚਲ ਜਾਈਏ, ਅੱਜ ਮੈਂ ਪੜ੍ਹ ਰਿਹਾ ਸੀ ਇਹ ਆਪਣੇ ਜਿਹੜੇ ਸਿੱਖ ਕੋਲੀਸ਼ਨ ਭਾਈ ਨੇ, ਉਹਨਾਂ ਨੇ ਪਾਈ ਸੀ ਪੋਸਟ, ਮੈਂ ਕਿਹਾ ਟੈਨੇਸੀ ਜੋ ਸੀਗੀ ਕੋਈ ਗੱਲ ਹੋਈ ਉੱਥੇ, ਆਪਣੇ ਕੋਈ ਸਿੰਘ ਦੇ ਕੋਈ ਹਮਲਾ ਹੋਇਆ ਸੀ ਉੱਥੇ ਜੀ। ਉਹਨਾਂ ਨੂੰ ਹੁਣ ਸਿੱਖ ਕੋਲੀਸ਼ਨ ਨੂੰ ਕੰਟੈਕਟ ਕੀਤਾ, ਉਹ ਬੰਦੇ ਵੀਰ ਆਪਣੇ ਜਿਹੜੇ ਲੱਗੇ ਹੋ ਆ, ਭੈਣ ਵੀ ਲੱਗੇ ਹੋ ਆ, ਉਹ ਵਧੀਆ ਕੰਮ ਕਰ ਰਹੇ ਨੇ, ਪਰ ਉਹਨਾਂ ਨੂੰ ਜਾਣਾ ਪਿਆ। ਹੁਣ ਉਹ ਗਾਹਾਂ ਆਪਣੀ ਗੱਲ ਕਰੂਗੇ, ਉਹਦੇ ਕੋਈ ਨਾ ਕੋਈ ਉਹਦਾ ਹੱਲ ਕੱਢੂਗੇ ਜੀ। ਬਟ ਜੇ ਉਹ ਸ਼ੁਰੂਆਤ ਕਿਤੇ ਹੁੰਦੇ ਲੀਡਰਸ਼ਿਪ ਪੋਲੀਟਿਕਸ ਵਿੱਚ ਆਉਂਦੇ, they could resolve their issue
easily with their local leaders involved. Right. So it's so important for everybody to get in. Doesn't matter where they're living at. They just have to somehow get in. Start out slow, start out small, take step by step, and get involved. Because then your voice, your face will be recognized around there, and it's the most important thing. Then, with that recognition, we can achieve more as a community, because it's important for us that we need to. Because then, that's how a lot of our issues that we have in this country will be resolved. ਜਦੋਂ ਤੁਸੀਂ ਆਪਣੇ ਆਪ ਨੂੰ ਦੇਖਦੇ ਹੋ, ਤੁਸੀਂ ਇਹ ਸਾਰੀਆਂ ਗੱਲਾਂ ਕੀਤੀਆਂ ਨੇ, ਕਮਿਊਨਿਟੀ ਸਰਵਿਸਿਜ਼ ਦੀਆਂ ਗੱਲਾਂ ਕੀਤੀਆਂ ਨੇ, ਜਦੋਂ ਤੁਸੀਂ ਆਪਣੇ ਮਿਸ਼ਨ ਨੂੰ ਲੈ ਕੇ ਅੱਗੇ ਚੱਲਦੇ ਹੋ, ਲੈਟਸ ਸੇ ਤੁਸੀਂ ਇਸ ਦੇ ਵਿੱਚ ਕਾਮਯਾਬ ਹੁੰਦੇ ਹੋ, ਜਿਹੜੀ ਤੁਸੀਂ ਸਟਰਗਲ ਲੈ ਕੇ ਤੁਰੇ ਹੋ, ਤਾਂ ਤੁਸੀਂ ਪੈਨਸਿਲਵੇਨੀਆ ਸਟੇਟ ਰਿਪਰੈਜ਼ੈਂਟੇਟਿਵਸ ਦੇ ਜਦੋਂ ਤੁਸੀਂ ਸਟੇਟ ਦੇ ਵਿੱਚ ਜਾਓਗੇ, ਕਾਂਗਰਸ ਦੇ ਵਿੱਚ ਜਾਓਗੇ, ਤਾਂ ਤੁਸੀਂ ਉੱਥੇ ਤੁਹਾਡੇ ਦਿਮਾਗ ਦੇ ਵਿੱਚ ਹੈਗਾ, ਤੁਸੀਂ ਕੀ ਕਰਨਾ ਚਾਹੁੰਦੇ ਹੋ, ਕੀ ਗੋਲਸ ਕੀ ਨੇ ਤੁਹਾਡੇ? ਜੋ ਸਾਡੇ ਗੋਲਸ ਆ ਤਕਰੀਬਨ ਉੱਥੇ ਸਟੇਟ ਦੇ ਵਿੱਚ, ਇੱਕ ਤਾਂ ਹੈਗੀ ਸਾਡੀ ਜਿਹੜੀ ਕਮਿਊਨਿਟੀ ਉੱਥੇ ਆਪਣੇ 164 'ਚ ਰਹਿੰਦੀ ਆ, ਜੋ ਉਹਨਾਂ ਦੇ ਸਟਰਗਲਸ ਨੇ ਉਹ ਆਪਾਂ ਕਲੀਅਰ ਕਰਨਾ ਚਾਹੁੰਦੇ ਆ, ਔਖੇ ਸੌਖੇ ਨਾ ਆਪਾਂ ਕਰਨਾ ਚਾਹੁੰਦੇ ਆ ਉਹ ਕਲੀਅਰ। ਜਿੰਨੇ ਵੀ ਆਪਣੀ ਕਮਿਊਨਿਟੀ ਮੈਂਬਰਸ ਨੇ, ਗੋਰਿਆਂ ਲਈ ਵੀ, ਪੰਜਾਬੀਆਂ ਲਈ ਵੀ, ਜਿਹੜੇ ਦੂਜੇ ਮੁਲਕ ਦੇ ਉੱਥੇ ਰਹਿੰਦੇ ਨੇ, ਉਹ ਸਾਰਿਆਂ ਲਈ ਕਰਨਾ ਚਾਹੁੰਦੇ ਆ। ਸਭ ਤੋਂ ਜਿਹੜੀ ਵੱਡੀ ਗੱਲ ਆ, ਪੰਜਾਬੀਆਂ ਦੀ ਜਿਹੜੀ ਆਵਾਜ਼ ਹੈ ਨਾ, ਆਪਾਂ ਉੱਥੇ ਤੱਕ ਪਹੁੰਚਾਉਣਾ ਚਾਹੁੰਦੇ ਆ ਕਿ ਜੋ ਸਾਨੂੰ ਫੈਸਿਲਿਟੀਜ਼ ਮਿਲ ਸਕਦੇ ਸਟੇਟ ਵੱਲੋਂ, ਆਪਾਂ ਪੂਰਾ ਕਰਨਾ ਚਾਹੁੰਦੇ ਆ। ਇਸ ਤਰੀਕੇ ਨਾਲ ਆਪਾਂ ਉੱਥੇ ਤੱਕ ਪਹੁੰਚ ਜਾਈਏ, ਜਿੱਤਣਾ ਆਪਾਂ ਜ਼ਰੂਰ ਆ, ਅਤੇ ਆਪਾਂ ਜਿੱਤ ਕੇ ਨਾਲੇ ਫਿਰ ਆਪਾਂ ਹੌਲੀ ਹੌਲੀ ਕਰਕੇ ਆਪਣੇ ਜਿੰਨੇ ਪੰਜਾਬੀ ਆ ਤਕਰੀਬਨ ਇਹਨਾਂ ਦੀ ਫੈਸਿਲਿਟੀਜ਼ ਜਿੰਨੇ ਆਪਾਂ ਕਰਾ ਸਕਦੇ ਆਪਾਂ ਜ਼ਰੂਰ ਕਰਾਉਣੇ, ਸੋ ਵੀ ਕੈਨ ਹੈਲਪ ਆਰ ਪੰਜਾਬੀਜ਼ ਆਊਟ, ਨਾਟ ਜਸਟ ਇਨ ਮਾਈ 164 ਏਰੀਆ, for the entire state of Pennsylvania, and hopefully that leads into New Jersey and New York and our neighboring states and cities. So we can address that and make sure that our Punjabis get the best thing that they deserve, because at the end of the day, our Punjabis are hardworking people. So it's important that we have this for them. Oh, right. Let's talk about your campaign. ਜਿਹੜੀ ਹੁਣ ਤੁਹਾਡੀ ਕੈਂਪੇਨ ਚੱਲ ਰਹੀ ਹੈ, ਮਤਲਬ ਇਲੈਕਸ਼ਨਸ ਨੇਗੀਆਂ, ਜਨਰਲ ਇਲੈਕਸ਼ਨਸ ਇਹ 8 ਨਵੰਬਰ ਨੂੰ ਡਿਊ ਨੇ, ਤੇ how is your campaign going on? So far it's been going very great. ਬਹੁਤ ਵਧੀਆ ਚੱਲ ਰਿਹਾ ਹੈ। ਜਿੰਨੇ ਸਾਡੇ ਉੱਥੇ ਪੰਜਾਬੀ ਨੇ ਆਪਣੇ 164 'ਚ ਤੇ ਨਾਲ ਦੇ ਸ਼ਹਿਰਾਂ 'ਚ ਵੀ ਜੁੜੇ ਹੋਆ, 100% they're behind us. They're supporting us completely. Every person I've went to is more over elated. ਇੰਨੀ ਖੁਸ਼ੀ ਉਹਨੂੰ ਆ ਰਹੀ ਆ ਕਿ ਕੋਈ ਸਿੰਘ ਆਪਣਾ ਜਾ ਰਿਹਾ ਅਗਾਹਾਂ ਲੈ ਕੇ ਸੀਟ ਨੂੰ, ਐਂਡ ਜਿਹੜੇ ਆਪਣੇ ਦੂਜੇ ਲੋਕ ਨੇ, ਆਪਣੇ ਭਾਈ ਜਿਹੜੇ ਪਾਕਿਸਤਾਨ 'ਚ ਨੇ, ਆਪਣੇ ਬੰਗਲਾਦੇਸ਼ ਰਹਿ ਰਹੇ ਨੇ, ਜਿਹੜੇ ਚੀਨੀ ਲੋਕ ਨੇ, ਯੂਰਪ ਤੋਂ ਜਿਹੜੇ ਲੋਕ ਹੈ, ਗਰੀਸ ਹੋਏ, ਗ੍ਰੀਕੀ ਹੋਏ, ਇਟਲੀ ਦੇ ਹੋਏ ਵਾ, ਆਇਰਲੈਂਡ ਦੇ ਹੋਏ ਵਾ, ਔਰ ਮੈਕਸੀਕਨ ਜਿਹੜੇ ਲੋਕ ਨੇ, ਹਿਸਪੈਨਿਕਸ ਲੋਕ ਨੇ, ਸਾਰੇ ਖੁਸ਼ੀ ਨਾਲ ਜੁੜੇ ਵਾ। ਅਫਰੀਕਨ ਲੋਕ ਵੀ ਜੁੜੇ ਵਾ, ਐਕਚੁਅਲੀ ਅਫਰੀਕਨ ਅਮੈਰੀਕਨ ਵੀ ਬਹੁਤ ਜੁੜੇ ਵਾ, ਆਪਣੇ ਕਾਲੇ ਲੋਕ ਸਾਰੇ ਜੁੜੇ ਵਾ। ਐਕਚੁਅਲੀ ਜਿੱਥੇ ਜਿੱਥੇ ਆਪਾਂ ਜਾਂਦੇ ਹਾਂ, ਆਪਾਂ ਵੱਧ ਕੇ ਜਾ ਰਹੇ ਹਾਂ ਲੋਕਾਂ ਦੇ ਘਰਾਂ 'ਚ, ਲੋਕ ਡੋਰ ਟੂ ਡੋਰ ਨਾਕ ਰੋਜ਼ ਕਰਦੇ ਆਪਾਂ ਰੋਜ਼, ਐਂਡ ਤਕਰੀਬਨ we've gotten 99% positive response from everybody we've met so far. Not one person has said a negative thing, or they haven't said that we won't win or anything. Everybody has a positive remark to it, just because they're excited that somebody different is coming in with a different set of values that wants to bring change to the community. So everybody's excited there. So you're positive about your campaign? Oh, I'm very positive in my campaign, yes. Oh, that's great. ਤੇ ਜਿਹੜੀਆਂ ਬਾਕੀ ਕਮਿਊਨਿਟੀਜ਼, ਤੁਸੀਂ ਮਾਈਨੋਰਿਟੀਜ਼ ਦੀ ਗੱਲ ਕੀਤੀ ਹੈ, ਜਿਹੜੀਆਂ ਇੱਥੇ ਦੀਆਂ ਕਮਿਊਨਿਟੀਜ਼ ਨੇਗੀਆਂ ਤੇ ਰਿਪਬਲਿਕਨ ਪਾਰਟੀ ਹੈ, ਉਹਨਾਂ ਵੱਲੋਂ ਤੁਹਾਨੂੰ ਕਿਵੇਂ ਦਾ ਸਪੋਰਟ ਮਿਲ ਰਿਹਾ? ਕਿਸ ਤਰ੍ਹਾਂ ਦਾ? ਰਿਪਬਲਿਕਨ ਪਾਰਟੀ ਤੋਂ? ਜੀ। ਸੋ ਰਿਪਬਲਿਕਨ ਪਾਰਟੀ ਤੋਂ ਬਹੁਤ ਵਧੀਆ ਸਪੋਰਟ ਮਿਲ ਰਿਹਾ। ਸ਼ੁਰੂਆਤ ਇੰਡੋਰਸ ਤਾਂ ਉਹਨਾਂ ਨੇ ਕੀਤਾ ਸੀ ਨਾ, ਇੰਡੋਰਸਮੈਂਟ ਸਾਰੇ ਉਹਨਾਂ ਨੇ ਕੀਤਾ ਸੀ। ਜਿਹੜੇ ਸਾਡੇ ਉੱਥੇ ਕਾਂਗਰਸਮੈਨ ਨੇ, ਉਹਨਾਂ ਨੇ ਵੀ ਇੰਡੋਰਸ ਕੀਤਾ। ਜਿਹੜਾ ਸਾਡਾ US ਸੈਨੇਟਰ ਆ ਪੈਟ ਟੂਮੀ, ਫੈਬਰਰੀ ਦੇ ਵਿੱਚ ਗੁਰਦੁਆਰੇ ਸਾਹਿਬ 'ਚ ਆਏ ਆਪਣੇ, ਉੱਥੇ ਨਾਲ ਦੀ ਆਪਣੇ ਇੱਕ ਬਿਲਡਿੰਗ ਆ, ਸਕੂਲ ਸੈਂਟਰ ਆਪਾਂ ਨੂੰ ਕਹਿੰਦੇ ਆ, ਆਪਾਂ ਉੱਥੇ ਲੈ ਕੇ ਆਏ ਸੀ। ਪੈਟ ਟੂਮੀ ਸਾਨੂੰ ਮਿਲਣਾ ਚਾਹੁੰਦਾ ਸੀ, ਆਏ ਉੱਥੇ, ਸਾਡੀ ਕੁਛ ਗੱਲਾਂ ਬਾਤਾਂ ਸੁਣੀਆਂ, ਅਤੇ ਉਹਨਾਂ ਨੇ ਵੀ ਸਾਨੂੰ ਇੰਡੋਰਸ ਕੀਤਾ। ਸੋ ਤਕਰੀਬਨ ਜਿਹੜੇ ਸਾਡੀ ਉੱਥੇ ਦੀ ਰਿਪਬਲਿਕਨ ਪਾਰਟੀ ਆ, ਫਰਮ ਐਵਰੀਵੇਅਰ, they are supporting us completely. The Attorney General that's running for the state this coming November as well, he supports us. We actually,
if people go on our Facebook page or Instagram page or Twitter page, last week उनका function जिहा सीगा अपने local town च और Upper Darby Township च सी ਉਹਦਾ function ਆਪਾਂ ਉੱਥੇ ਮਿਲ ਕੇ ਆਏ and the gentleman, he is so happy, John Rafferty, that we're running, first of all, and two, that he realizes how hard-working Punjabis are in every means. And we addressed a few issues with him about, helping us on some causes. And Mr. Rafferty is completely 100% with us that he's going to help us in every possible way when he wins the election. So we are very excited with the Republican Party giving us the support already in the past, and they've given us full support now. ਤੇ ਜਦੋਂ ਤੁਸੀਂ ਮਤਲਬ ਹੁਣ ਕਮਿਊਨਿਟੀਜ਼ ਦੀ ਗੱਲ ਕੀਤੀ ਹੈ ਕਿ ਜਿਹੜੀਆਂ ਮਾਈਨੋਰਿਟੀਜ਼ ਨੇਗੀਆਂ ਅਫਰੀਕਨ ਅਮਰੀਕਨਸ ਹੋ ਗਏ, ਯੂਰੋਪੀਅਨਸ ਹੋ ਗਏ, ਮੈਕਸੀਕਨਸ ਹੋ ਗਏ, ਤੁਸੀਂ ਸਾਰਿਆਂ ਦਾ ਕਿਹਾ ਕਿ ਤੁਹਾਨੂੰ ਇੱਕ ਚੰਗਾ ਹੁੰਗਾਰਾ ਮਿਲ ਰਿਹਾ, ਤੁਹਾਡੀ ਕੈਂਪੇਨ ਵਧੀਆ ਚੱਲ ਰਹੀ ਹੈ, ਬਟ ਐਟ ਦ ਸੇਮ ਟਾਈਮ ਜਦੋਂ ਅਸੀਂ ਰਿਪਬਲਿਕਨ ਪਾਰਟੀ ਦੇ ਪ੍ਰੈਜ਼ੀਡੈਂਸ਼ੀਅਲ ਨੋਮੀਨੀ ਦੀ ਗੱਲ ਕਰਦੇ ਹਾਂ ਮਿਸਟਰ ਡੋਨਲਡ ਟਰੰਪ, ਤੇ ਜਿਹੜਾ ਉਹਨਾਂ ਦਾ ਰਵੱਈਆ ਹੈਗਾ ਸੇਮ ਮਾਈਨੋਰਿਟੀਜ਼ ਦੇ ਪ੍ਰਤੀ, ਉਹ ਕਿਵੇਂ ਦਾ ਹੈਗਾ, ਉਹ ਕਿਵੇਂ ਦੀਆਂ ਗੱਲਾਂ ਕਰਦੇ ਆ, ਕਦੇ ਵਾਲ ਬਣਾਉਣ ਦੀ ਗੱਲ ਹੋ ਗਈ ਜਾਂ ਮੁਸਲਮਾਨਾਂ ਨੂੰ ਇੱਥੇ ਨਾ ਆਉਣ ਦੀ ਗੱਲ ਹੋ ਗਈ, ਤੇ ਮਤਲਬ ਜਿਹੜੇ ਇਹ ਇਸ਼ੂ ਹੈ ਇਹਨੂੰ ਤੁਸੀਂ ਜਦੋਂ ਕਮਿਊਨਿਟੀ ਦੇ ਵਿੱਚ ਵਿਚਰਦੇ ਹੋ ਕਿਵੇਂ ਟੈਕਲ ਕਰਦੇ ਹੋ? Or what are your thoughts about it? Well, with Donald Trump and Hillary Clinton, Bernie Sanders, and what they've done so far to get to this stage right now, being in the month of in June and coming into July now, what they've done is remarkable, I guess, and it's unique what they've done. Basically, in my community, what we've done, speaking to the people, they understand that. They understand what Donald Trump is doing. But then they see me. And when I speak to them and I talk to them, they know that, okay, ਜਿਹੜੇ ਸਾਡੇ views ਆ ਉਹ ਡੋਨਾਲਡ ਟਰੰਪ ਨਾਲ ਮਿਲਦੇ ਜੁਲਦੇ ਨਹੀਂ ਹੈਗੇ। ਕੁਝ ਉਹਨਾਂ ਨੂੰ ਪਤਾ ਆ ਕਿ ਦੇਖੋ ਹਰੇਕ ਆਦਮੀ ਦੇ ਹੋਰ ਸੋਚ ਹੁੰਦੀ ਆ। ਸਾਡੇ ਹੀ ਹੈਗੀ ਲੋਕਲ ਇਲੈਕਸ਼ਨਸ ਤੇ ਸਾਨੂੰ ਵੀ ਪਤਾ ਆਪਾਂ ਦਾ ਲੋਕਲ ਦਾ ਸਾਡਾ ਕੰਮ ਆ, ਸਾਡਾ ਸਟੇਟ ਤੱਕ ਦਾ ਕੰਮ ਆ ਤਕਰੀਬਨ, ਐਂਡ ਸਾਡਾ ਫੈਡਰਲ ਤੱਕ ਦਾ ਕੰਮ ਨਹੀਂ ਹੈਗਾ। ਡੋਨਾਲਡ ਟਰੰਪ ਤੇ ਹੈਗੇ ਫੈਡਰਲ ਲੈਵਲ ਤੇ ਹੈ ਨਾ, ਐਂਡ ਸੋ ਆਪਣੇ ਜਿਹੜੇ ਲੋਕ ਆ ਉਹ ਇੱਕ ਗੱਲ ਤਾਂ ਉਹ ਸਮਝਦੇ ਆ, ਦੂਜੀ ਗੱਲ ਜਦੋਂ ਪੁੱਛਦੇ ਹੁੰਦੇ ਹੋਏ ਤੇਰਾ ਕੀ ਵਿਚਾਰ ਹੈ ਡੋਨਾਲਡ ਟਰੰਪ ਦਾ, ਤੇ ਮੈਂ ਕਹਿੰਦਾ ਭਾਈ ਦੇਖੋ he does everything on the federal level. What do you want me to do? I mean, do I like all of his opinions? No, I don't like his opinions. I mean, that's just the way it is. He says what he says, and he's he got the nomination out of it because of the things he said. But everybody realizes my views and my goals are way different. Some things I may agree with Donald Trump, but many of the things I don't agree, especially the things that you had just mentioned about. So we've kept it very good with the people, and the people understand us very well. I think that's why we have a positive response. Being a guy from the Republican Party and being also a minority is at the same time, I think they realize that, look, Mr. Trump may be what he is on TV, but at least our local guy that's the Republican Party isn't like that, and they have full faith in that in us, and I wish to keep that continued going on forward. That's good. Yes. ਤੇ ਜਦੋਂ ਅਸੀਂ ਕਿਸੇ ਕੈਂਪੇਨ ਦੀ ਗੱਲ ਕਰਦੇ ਹਾਂ, ਕਿਸੇ ਮੂਵਮੈਂਟ ਦੀ ਗੱਲ ਕਰਦੇ ਹਾਂ ਜਾਂ ਕੋਈ ਚੇਂਜ ਲਿਆਉਣ ਦੀ ਗੱਲ ਕਰਦੇ ਹਾਂ ਜਿਹਦੇ ਤੇ ਯੂ ਆਰ ਆਲਰੇਡੀ ਵਰਕਿੰਗ ਔਨ, ਇਹਦੇ 'ਚ ਯੂਥ ਦਾ ਬਹੁਤ ਵੱਡਾ ਰੋਲ ਹੁੰਦਾ, ਸਪੈਸ਼ਲੀ ਵੈਨ ਇਟ ਕਮਸ ਟੂ ਆਰ ਕਮਿਊਨਿਟੀ। ਮਤਲਬ ਤੁਹਾਡੇ ਕੀ ਵਿਚਾਰ ਹੈਗੇ ਆ ਜਾਂ ਤੁਸੀਂ ਕੀ ਕਰ ਰਹੇ ਹੋ ਕਿ ਜਿਹੜਾ ਸਾਡਾ ਯੂਥ ਹੈ, ਸਿੱਖ ਯੂਥ ਹੈ, ਉਹਨੂੰ ਪੋਲੀਟੀਕਲ ਐਕਟੀਵਿਟੀਜ਼ ਦੇ ਵਿੱਚ ਇਨਵੋਲਵ ਕਰਨ ਲਈ ਆਰ ਯੂ ਟੇਕਿੰਗ ਐਨੀ ਸਟੈਪਸ, ਤੇ ਵਾਟ ਡੂ ਯੂ ਥਿੰਕ ਅਬਾਊਟ ਇਟ? No, what we've done with the youth, my thing about the youth is they need to be involved completely. They have to be involved. Look, for the youth, the message is directly to everybody, to all my sisters and brothers, is that they have to get involved because, look, our parents, they've done a lot for us. They've pushed it to the points that they could push it to. The youth that's here, they're educated. They know the neighborhoods. They know everything. They need to get involved. If the youth doesn't get involved, then your voice will be only limited to where your parents have established it at. And if you don't take it to the next level, then nothing's going to happen, and you just cannot sit with your hands tied back. You have to move forward at every time. So the kids have to go forward, especially
every child that's going is graduating from high school and they're getting into college, they need to take some sort of participation in there. It may not be. You may think it's boring, and it's a lot of work for nothing sometimes. Right. But there's a bigger goal behind it. There's a bigger picture that they have to view. That they'll see the light at the end of the tunnel. It'll happen there. It's just sometimes it may take time, and you may get beat up a little bit, but don't get scared. It'll happen. Look, 15 years we're running at it. I mean, I was at 20 when I'm 32 right now, and I was at 17 running at this. So 15 years running at this, and look where we're at now. It's going to happen. Just take some time, but always the biggest thing I could tell everybody is just to stay positive and right. just make your full efforts, and don't worry, everything will work out to where it's supposed to be. ਬਾਕੀ ਰੱਬ ਦੀ ਕਿਰਪਾ ਆ ਤੇ ਰੱਬ ਨੇ ਸਭ ਕੁਝ ਕਰ ਦਿੰਦਾ ਸਾਡੇ ਲਈ ਜੀ ਸਾਡਾ ਹੁਣ ਸਮਾਂ ਵੀ ਸਮਾਪਤੀ ਵੱਲ ਜਾ ਰਿਹਾ ਹੈ in the end what message you would like to give to our viewers? I want to give to all the viewers, I want to thank everybody for listening to me today here on this show today. And my message to the viewers is, if you can support us in any way possible, because it's important that we win this election. It doesn't matter if you live in Indiana or Texas or California, it does not matter. Support us in every way possible. Reach out to us, because we want to need all the support that we can, because it is a little tough challenge on our in our election, because I'm facing a candidate that's been in the seat for a couple of years now. She's already ran 2 terms in the past. So it is a tough challenge. It's always tougher to beat the incumbent. But we're always asking all the support from everybody. Give us full support. जितनी support सानू मिल रही है उन्हें सब तो बढ़िया गल आ. बाकी मैं तो ये चाहना कि नाले जेड़े तुसी बाकी उधर शहरों च रहने आ तुसी भी गाहां step कोई ना कोई level. Get involved, get somewhere involved. 4th of July is actually coming up this weekend. Gee. Why not go deliver some water? What's a case of water going to cost you? Buy a couple of cases, deliver some water in the parade. Just get your name out there. It's the best thing you could do so far for the Sikh identity. I know a lot of our viewers and fans are already doing it out there in different states and different areas. We're going to be doing it actually this weekend as well. On our 4th of July is being celebrated on Sunday. So if anybody in my Philadelphia area wants to get out, please come on out and join us. We'll be there at 9 a.m. on Sunday at Highland Park. That's off of Western Pike. Just come down and we'll be out there. Okay. We're just going to be delivering out water. What's the harm in delivering water? Just deliver some water, and it'll help out. Can you give out your information so that how can our viewers reach out to you? So you can reach out to me at I'm on Facebook at Inderjit Bains, 164 District State Representative. You can also reach me on Twitter and Instagram at Bains for PA. Also, my Gmail account is at bainsforpa@gmail.com. If you want to call me, you can definitely give me a call. My personal cell phone number is 267-738-8310. Reach out to me anytime. I'll be glad to always answer your questions, and anything you have, any suggestions, I would love to take as well, because everybody's thought process always helps me out. We're always learning from each other. It's always a great thing. Right. ਅੱਜ ਦੇ ਸ਼ੋਅ ਦੇ ਵਿੱਚ ਆਉਣ ਲਈ ਤੇ ਆਪਣੇ ਵਿਚਾਰ ਸਾਂਝੇ ਕਰਨ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ. ਥੈਂਕਸ ਅ ਲਾਟ, ਐਂਡ ਬਹੁਤ-ਬਹੁਤ ਤੁਹਾਨੂੰ ਮੁਬਾਰਕਾਂ ਕਿ ਤੁਸੀਂ ਇਹ ਕਦਮ ਚੁੱਕਿਆ, ਤੇ ਬੈਸਟ ਵਿਸ਼ੇਸ ਫਰੋਮ TV84 too. Thank you, Amarveer ji. Thank you for bringing me on the show today. Thank you so much. Thanks. ਤੇ ਵਿਊਅਰਸ, ਇਸ ਦੇ ਨਾਲ ਸਾਡਾ ਸਮਾਂ ਵੀ ਸਮਾਪਤੀ ਵੱਲ ਜਾ ਰਿਹਾ, ਪਰ ਇਸ ਵਿਚਾਰ ਚਰਚਾ ਤੋਂ ਮੈਂ ਇੱਕ ਗੱਲ ਤੁਹਾਨੂੰ ਜ਼ਰੂਰ ਕਹਿਣੀ ਚਾਹੂੰਗਾ ਕਿ ਜਿਹੜੀ ਇੰਦਰਜੀਤ ਸਿੰਘ ਹੋਰਾਂ ਨੇ ਗੱਲ ਕੀਤੀ ਹੈ ਕਿ ਸਾਨੂੰ ਸਿੱਖਾਂ ਨੂੰ, ਸਿੱਖ ਕੌਮ ਨੂੰ ਲੌਬਿੰਗ ਕਰਨ ਦੀ ਜ਼ਰੂਰਤ ਹੈਗੀ ਹੈ, ਇਹਦੀ ਬਹੁਤ ਇੰਪੋਰਟੈਂਸ ਆ. ਬਿਕਾਜ਼ ਜਦੋਂ ਅਸੀਂ ਇੱਥੇ ਨਿਊਯਾਰਕ ਦੇ ਵਿੱਚ ਵੀ ਦੇਖਦੇ ਹਾਂ, ਮਤਲਬ ਅਸੀਂ ਵੱਡੇ ਇਕੱਠ ਕਰਦੇ ਹਾਂ, ਪੈਰੇਡਸ ਕੱਢਦੇ ਹਾਂ, ਅਤੇ ਇੱਕ ਵਾਰ ਹੋਇਆ ਆਈ ਬਿਲੀਵ ਜਦੋਂ ਨਿਊਯਾਰਕ ਸਿਟੀ ਦਾ ਮੇਅਰ ਸਿੱਖ ਡੇ ਪੈਰੇਡ, ਨਿਊਯਾਰਕ ਦੀ ਸਿੱਖ ਡੇ ਪੈਰੇਡ ਦੇ ਵਿੱਚ ਆਏ ਆ, ਅਤੇ ਬਾਕੀ ਕਮਿਊਨਿਟੀ ਇਵੈਂਟਸ ਹੁੰਦੇ ਨੇਗੇ, ਉਹਨਾਂ ਦੇ ਵਿੱਚ ਭਾਵੇਂ 100 ਬੰਦੇ ਦਾ ਇਕੱਠ ਹੋਵੇ, ਉੱਥੇ ਜਾਂਦੇ ਆ. ਵਾਈ ਦੈਟ ਹੈਪਨਸ? ਬਿਕਾਜ਼ ਉਹਨਾਂ ਦੀ ਲੌਬਿੰਗ ਕੀਤੀ ਹੋਈ ਹੈ, ਉਹ ਸਿਸਟਮ ਦੇ ਵਿੱਚ ਨੇ, ਅਸੀਂ ਸਿਸਟਮ ਦੇ ਵਿੱਚ ਨਹੀਂ ਹੈਗੇ. ਸਾਨੂੰ ਇਹ ਅੱਗੇ ਆ ਕੇ ਇਹ ਕੰਮ ਕਰਨ ਦੀ ਲੋੜ ਹੈਗੀ ਹੈ. ਇਸੇ ਦੇ ਨਾਲ ਅਸੀਂ ਅੱਜ ਦੇ ਸ਼ੋਅ ਦੀ ਇੱਥੇ ਸਮਾਪਤੀ ਕਰਦੇ ਹਾਂ. ਤੁਹਾਡੇ ਕੋਲੋਂ ਇਜਾਜ਼ਤ ਲੈਂਦੇ ਹਾਂ ਜੀ. ਫਿਰ ਮੁਲਾਕਾਤ ਹੋਵੇਗੀ. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ.